ਸਤਿ ਸ਼੍ਰੀ ਅਕਾਲ ਵੀਰੇ, ਸਾਰੇ ਵੀਰਾਂ ਨੂੰ ਸਵਾਗਤ ਹੈ ਤੁਹਾਡਾ ਜੱਟਾਂ ਐਂਡ ਟਰੈਕਟਰ ਚੈਨਲ ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ ਜੱਟਾਂ ਐਂਡ ਟਰੈਕਟਰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਘੰਟੀ ਦੇ ਬਟਨ 'ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਵਾਗਤ ਹੈ ਵੀਰੇ ਜੱਟਾਂ ਐਂਡ ਟਰੈਕਟਰ ਚੈਨਲ ਵਿੱਚ। ਸਭ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, 98783 90942। ਜੇਕਰ ਤੁਸੀਂ ਖੇਤੀਬਾੜੀ ਦਾ ਕੋਈ ਵੀ ਸਾਨੂੰ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ 4-5 ਫੋਟੋਆਂ ਅਤੇ ਲੋੜੀਂਦੀ ਜਾਣਕਾਰੀ ਸਾਨੂੰ ਸਾਡੇ ਹੈਲਪਲਾਈਨ ਨੰਬਰ 'ਤੇ ਭੇਜ ਕੇ ਆਪਣੀ ਐਡ ਸਾਡੇ ਯੂਟਿਊਬ ਚੈਨਲ 'ਤੇ ਲਵਾ ਸਕਦੇ ਹੋ। ਥੈਂਕ ਯੂ ਵੀਰੇ। ਇੱਕ ਜਿੰਨੇ ਵੀ ਐਡ ਲਵਾਉਣ ਲਈ ਕਿਸੇ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਆ, ਉਹਦਾ ਰੇਟ ਸਹੀ ਦੱਸਿਆ ਕਰਨ, ਉਨਾ ਕੁ ਰੇਟ ਦੱਸਿਆ ਕਰੋ ਵੀਰੇ, ਜਿੰਨਾ ਕੁ ਮੌਕੇ 'ਤੇ ਲੈਸ ਹੋ ਜੇ। 10-12 ਕੁ ਹਜ਼ਾਰ ਦਾ ਮੌਕੇ 'ਤੇ ਫਰਕ ਪੈ ਜਾਂਦਾ, ਜ਼ਿਆਦਾ ਨਹੀਂ। ਕਈ ਕਈ ਮੇਰੇ ਵੀਰ 50-60 ਹਜ਼ਾਰ ਰੁਪਇਆ ਜ਼ਿਆਦਾ ਮੰਗ ਪੈਂਦੇ ਆ, ਫਿਰ ਉਹਨਾਂ ਦੀ ਚੀਜ਼ ਸੇਲ ਨਹੀਂ ਹੋ ਪਾਉਂਦੀ। ਜੇ ਸੇਲ ਹੁੰਦੀ ਵੀ ਹੈ ਤਾਂ ਜਿਹੜਾ ਉਹ 50-60 ਹਜ਼ਾਰ ਰੁਪਇਆ ਜ਼ਿਆਦਾ ਮੰਗਿਆ ਹੁੰਦਾ, ਉਹ ਘੱਟ ਕੇ ਹੁੰਦੀ ਹੈ। ਇਸ ਕਰਕੇ ਉਨਾ ਕੁ ਰੇਟ ਮੰਗਿਆ ਕਰੋ ਜਿੰਨੀ ਕੁ ਦੀ ਮਸ਼ੀਨਰੀ ਹੋਵੇ। ਜੋ ਰੇਟ ਜ਼ਿਆਦਾ ਦੱਸਣਗੇ ਆਪਾਂ ਉਹਨਾਂ ਦੀ ਐਡ ਨਹੀਂ ਕਰਾਂਗੇ। ਥੈਂਕ ਯੂ ਵੀਰੇ। ਅੱਜ ਆਪਣੇ ਕੋਲ ਸੇਲ ਵਿੱਚ 6 ਚੀਜ਼ਾਂ ਨੇ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। 2 ਕੰਬਾਈਨਾਂ, ਫੋਰਡ 3600 ਮੋਡੀਫਾਈ, ਸੋਨਾਲੀਕਾ 750, ਸਵਰਾਜ 744 ਅਤੇ ਟਾਟਾ ਸਫਾਰੀ ਗੱਡੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫੋਰਡ 3600 ਮੋਡੀਫਾਈ ਟਰੈਕਟਰ ਦੀ। ਫੋਟੋਆਂ ਸਕਰੀਨ 'ਤੇ ਸ਼ੋ ਹੋ ਰਹੀਆਂ ਨੇ। ਇਹ ਟਰੈਕਟਰ 1997 ਮਾਡਲ ਹੈ ਅਤੇ ਟਰੈਕਟਰ ਪਟਿਆਲੀ ਏਰੀਏ ਵਿਖੇ ਖੜ੍ਹਾ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਨੂੰ ਮੋਡੀਫਾਈ ਕੀਤਾ ਗਿਆ, ਰੰਗ ਪੇਂਟ ਦੁਬਾਰਾ ਹੋਇਆ ਹੋਇਆ, ਇੱਕਦਮ ਸਾਫ਼ ਹਾਲ ਦੇ ਵਿੱਚ ਟਰੈਕਟਰ ਹੈ ਵੀਰੇ। ਬਿਲਕੁਲ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਨੂੰ ਤਿਆਰ ਕੀਤਾ ਗਿਆ। ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਟਰੈਕਟਰ ਦਾ ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ। ਨਾਲ ਦੇ ਪਾਰਟਸ ਹੈ ਵੀਰੇ ਸਾਰੇ। ਬਾਕੀ ਤੁਸੀਂ ਟਾਇਰਾਂ ਦੀ ਹਾਲ ਦੇਖ ਸਕਦੇ ਹੋ। ਟਰੈਕਟਰ ਦੇ 4 ਟਾਇਰ ਬਿਲਕੁਲ ਨਵੇਂ ਨੇ, MRF ਦੇ ਟਾਇਰ ਹੈ ਵੀਰੇ, ਬਿਲਕੁਲ ਪੱਕੇ ਟਾਇਰ ਨੇ। ਬਾਕੀ ਵੀਰੇ ਇੱਕਦਮ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਮਾਲਕ ਵੀਰ ਨੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਖਰੀਦਣ ਤੋਂ ਬਾਅਦ ਤੁਹਾਨੂੰ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਇੰਜਣ ਗੇਅਰ ਪੰਪ ਦਾ ਟਰੈਕਟਰ ਫੁੱਲ ਓਕੇ ਹੈ। ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਟਰੈਕਟਰ ਖਰੀਦਣ ਸਮੇਂ ਤੁਸੀਂ ਬਾਹਰ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਅਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 1,35,000 ਰੁਪਏ। ਬਾਕੀ ਮੌਕੇ 'ਤੇ ਹਲਕਾ ਫੁਲਕਾ ਲੈਸ ਵੀ ਹੋ ਸਕਦਾ ਹੈ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋ ਹੋ ਰਿਹਾ, 98,87,85,309। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਵੀਰ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ, ਜਾਂ ਵਟਸਐਪ 'ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਸੋਨਾਲੀਕਾ 750 DI ਟਰੈਕਟਰ ਬਾਰੇ। ਇਹ ਟਰੈਕਟਰ 2008 ਮਾਡਲ ਹੈ ਅਤੇ ਟਰੈਕਟਰ ਪਿੰਡ ਸੂਰਤੀਆ ਵਿਖੇ ਖੜ੍ਹਾ ਹੈ, ਜੋ ਕਿ ਸਰਸੇ ਜ਼ਿਲ੍ਹੇ ਕੋਲ ਪੈ ਜਾਂਦਾ ਹੈ। ਇਹ ਟਰੈਕਟਰ ਦਾ ਮਾਨਸਾ ਦਾ ਨੰਬਰ ਹੈ ਵੀਰੇ, ਪੰਜਾਬ ਦਾ ਨੰਬਰ ਹੈ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਫੋਟੋਆਂ ਸਕਰੀਨ 'ਤੇ ਸ਼ੋ ਹੋ ਰਹੀਆਂ ਨੇ। ਆਲ ਓਰੀਜਨਲ ਪੇਂਟ ਹੈ ਵੀਰੇ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਹੈ। ਕਿਤੋਂ ਟਰੈਕਟਰ ਨੂੰ ਦੁਬਾਰਾ ਰੰਗ ਪੇਂਟ ਨਹੀਂ ਕੀਤਾ ਗਿਆ, ਕਿਤੋਂ ਰੰਗ ਪੇਂਟ ਲਿਹਾ ਨਹੀਂ ਹੋਇਆ, ਦੇਖਣ ਨੂੰ ਕਿਤੇ ਸਕਰੈਚ ਤੱਕ ਨਹੀਂ, ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਟਰੈਕਟਰ ਦੇ ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ, ਇੱਕਦਮ ਆਲ ਓਰੀਜਨਲ ਟਰੈਕਟਰ ਹੈ ਵੀਰੇ। ਬਾਕੀ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇ ਉਹ ਟਾਇਰ ਹੈ ਉਹ 40 ਪੈਸੇ ਨੇ, 4 ਟਾਇਰਾਂ ਦੀ ਸੇਮ ਕੰਡੀਸ਼ਨ ਆ। ਬਾਕੀ ਵੀਰੇ ਹਾਲਤ ਤੁਸੀਂ ਦੇਖ ਸਕਦੇ ਹੋ। ਟਰੈਕਟਰ ਵੀਰੇ ਸਿੰਪਲ ਸਟੀਅਰਿੰਗ, ਡਬਲ ਕਲੱਚ ਅਤੇ ਸਾਈਡ ਗੇਅਰ ਦੇ ਨਾਲ ਹੈ। ਬਾਕੀ ਵੀਰੇ ਇੱਕਦਮ ਸਿੱਕੇਬੰਦ ਟਰੈਕਟਰ ਹੈ, ਬਿਲਕੁਲ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਖੜ੍ਹਾ ਹੈ। ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਟਰੈਕਟਰ ਲੈਣ ਸਮੇਂ ਤੁਸੀਂ ਬਾਹਰ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਅਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 3,00,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋ ਜੂਗਾ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋ ਹੋ ਰਿਹਾ, 82,888,83,223। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਵੀਰ ਤੋਂ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ, ਜਾਂ ਵਟਸਐਪ 'ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ। ਹੁਣ ਗੱਲ ਕਰਦੇ ਹਾਂ ਜੀ ਨਰਿੰਦਰਾ ਕੰਬਾਈਨ ਬਾਰੇ।
ਇਹ ਕੰਬਾਈਨ 2017 ਮਾਡਲ ਹੈ ਅਤੇ ਕੰਬਾਈਨ ਜ਼ਿਲ੍ਹਾ ਸੰਗਰੂਰ ਵਿਖੇ ਖੜ੍ਹੀ ਹੈ, ਤਹਿਸੀਲ ਧੂਰੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੱਕਦਮ ਨਵੀਂ ਕੰਬਾਈਨ ਹੈ ਵੀਰੇ, ਆਈ ਨੂੰ ਹਜੇ 2 ਸਾਲ ਹੀ ਹੋਏ ਨੇ। ਅਤੇ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਆਲ ਓਰੀਜਨਲ ਰੰਗ ਪੇਂਟ ਹੈ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਵੀ ਰੰਗ ਪੇਂਟ ਖਰਾਬ ਨਹੀਂ ਹੋਇਆ। ਅਤੇ ਕੰਬਾਈਨ ਦੇ ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਕੰਬਾਈਨ ਦਾ ਚੇਂਜ ਨਹੀਂ ਕੀਤਾ ਗਿਆ, ਇੱਕਦਮ ਆਲ ਓਰੀਜਨਲ ਕੰਬਾਈਨ ਹੈ ਵੀਰੇ। ਬਾਕੀ ਇੱਕਦਮ ਨਵੀਂ ਕੰਡੀਸ਼ਨ ਦੇ ਵਿੱਚ ਕੰਬਾਈਨ ਖੜ੍ਹੀ ਹੈ। ਕੰਬਾਈਨ ਦਾ ਇੰਜਨ ਡਿਸਪੋਜ਼ਲ ਹੈ ਅਤੇ ਕੰਬਾਈਨ ਦੇ ਜੋ ਟਾਇਰ ਹੈ, ਨਾਲ ਦੇ ਟਾਇਰ ਨੇ, 90 ਪੈਸੇ ਕੰਬਾਈਨ ਦੇ ਟਾਇਰ ਪਏ ਹੈ। ਬਾਕੀ ਵੀਰੇ ਟਰਾਲੇ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੱਕਦਮ ਨਵੇਂ ਟਾਇਰ ਹੈ। ਮਾਲਕ ਵੀਰ ਵੱਲੋਂ ਵੀਰੇ ਕੰਬਾਈਨ ਦੀ ਪੂਰੀ ਫੁੱਲ ਗਰੰਟੀ ਹੈ, ਇੱਕਦਮ ਸਿੱਕੇਬੰਦ ਕੰਬਾਈਨ ਹੈ, ਬਿਲਕੁਲ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਖੜ੍ਹੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਅਤੇ ਮਾਲਕ ਵੀਰ ਨੇ ਕੰਬਾਈਨ ਦੀ ਜੋ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 12,85,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, 98,729,84,64। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਕੰਬਾਈਨ ਵੀਰ ਤੋਂ ਖਰੀਦਣੀ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ, ਜਾਂ ਵਟਸਐਪ 'ਤੇ ਵੀ ਗੱਲਬਾਤ ਕਰਕੇ ਕੰਬਾਈਨ ਵੀਰ ਤੋਂ ਖਰੀਦ ਸਕਦਾ। ਹੁਣ ਗੱਲ ਕਰਦੇ ਹਾਂ ਜੀ ਬਲਕਾਰ 654 ਕੰਬਾਈਨ ਬਾਰੇ। ਇਹ ਕੰਬਾਈਨ 2011 ਮਾਡਲ ਹੈ ਅਤੇ ਕੰਬਾਈਨ ਹੰਡਿਆਇਆ ਵਿਖੇ ਖੜ੍ਹੀ ਹੈ, ਜੋ ਕਿ ਬਰਨਾਲੇ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਕੰਬਾਈਨ ਖੜ੍ਹੀ ਹੈ ਵੀਰੇ। ਨਾਲ ਦਾ ਰੰਗ ਪੇਂਟ ਹੈ, ਓਰੀਜਨਲ ਰੰਗ ਪੇਂਟ ਹੈ, ਜੋ ਏਜੰਸੀ ਵੱਲੋਂ ਆਇਆ ਸੀ। ਕਿਤੋਂ ਵੀ ਰੰਗ ਪੇਂਟ ਵੀਰੇ ਖਰਾਬ ਨਹੀਂ ਹੋਇਆ, ਕਿਤੋਂ ਵੀ ਦੁਬਾਰਾ ਨਹੀਂ ਕੀਤਾ ਗਿਆ। ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਕੰਬਾਈਨ ਦਾ ਚੇਂਜ ਨਹੀਂ ਕੀਤਾ ਗਿਆ। ਬਾਕੀ ਕੰਡੀਸ਼ਨ ਤੁਸੀਂ ਖੁਦ ਵੀ ਦੇਖ ਸਕਦੇ ਹੋ। ਕੰਬਾਈਨ ਦਾ ਲੇਹ ਲੈਣ ਦਾ ਵੀਰੇ ਪੇਟੀ ਬੰਦ ਇੰਜਣ ਹੈ ਅਤੇ ਕੰਬਾਈਨ ਦੇ ਜੋ ਟਾਇਰ ਹੈ, ਅਗਲੇ ਟਾਇਰ ਬਿਲਕੁਲ ਨਵੇਂ ਨੇ ਅਤੇ ਪਹਿਲੇ ਟਾਇਰ 20 ਪੈਸੇ ਨੇ। ਅਤੇ ਮਾਲਕ ਵੀਰ ਨੇ ਕੰਬਾਈਨ ਦਾ ਨਿੱਕਾ ਮੋਟਾ ਸਾਰਾ ਕੰਮ ਕਰਵਾਇਆ ਹੋਇਆ, ਖਰੀਦਣ ਤੋਂ ਬਾਅਦ ਤੁਹਾਨੂੰ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਇੱਕਦਮ ਸਿੱਕੇਬੰਦ ਕੰਬਾਈਨ ਹੈ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਖੜ੍ਹੀ ਹੈ। ਮਾਲਕ ਵੀਰ ਵੱਲੋਂ ਕੰਬਾਈਨ ਦੀ ਪੂਰੀ ਫੁੱਲ ਗਰੰਟੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਅਤੇ ਮਾਲਕ ਵੀਰ ਨੇ ਕੰਬਾਈਨ ਦੀ ਜੋ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 9,00,000 ਰੁਪਏ। ਬਾਕੀ ਵੀਰੇ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, 9509197308। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਕੰਬਾਈਨ ਵੀਰ ਤੋਂ ਖਰੀਦਣੀ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ, ਜਾਂ ਵਟਸਐਪ 'ਤੇ ਵੀ ਗੱਲਬਾਤ ਕਰਕੇ ਇਹ ਕੰਬਾਈਨ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਸਵਰਾਜ 744 FP ਟਰੈਕਟਰ ਬਾਰੇ। ਇਹ ਟਰੈਕਟਰ 2002 ਮਾਡਲ ਹੈ ਅਤੇ ਟਰੈਕਟਰ ਫਿਰੋਜ਼ਪੁਰ ਏਰੀਏ ਵਿਖੇ ਖੜ੍ਹਾ ਹੈ। ਟਰੈਕਟਰ ਦਾ ਹਰਿਆਣੇ ਦਾ ਨੰਬਰ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਰੰਗ ਪੇਂਟ ਆਲ ਓਰੀਜਨਲ ਹੈ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਕਿਤੋਂ ਵੀ ਰੰਗ ਪੇਂਟ ਖਰਾਬ ਨਹੀਂ ਹੋਇਆ। ਅਤੇ ਟਰੈਕਟਰ ਦੇ ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਬਾਕੀ ਕੰਡੀਸ਼ਨ ਤੁਸੀਂ ਖੁਦ ਵੀ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹਾਲ ਦੇ ਵਿੱਚ ਟਰੈਕਟਰ ਖੜ੍ਹਾ ਹੈ। ਅਤੇ ਟਰੈਕਟਰ ਦੇ ਉਹ ਟਾਇਰ ਹੈ, ਉਹ 50 ਪੈਸੇ ਨੇ, ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ। ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋਅ ਹੋ ਰਹੀਆਂ ਨੇ, ਇੱਕਦਮ ਪੱਕੇ ਟਾਇਰ ਹੈ ਵੀਰੇ, ਬਿਲਕੁਲ ਬੇਦਾਗ, ਕੋਈ ਕੱਟ ਵਗੈਰਾ ਨਹੀਂ। ਟਰੈਕਟਰ ਡਬਲ ਕਲੱਚ ਆ, ਸਿੰਪਲ ਸਟੀਅਰਿੰਗ ਅਤੇ ਸੈਂਟਰ ਗੇਅਰ ਦੇ ਨਾਲ। ਬਾਕੀ ਇੱਕਦਮ ਸਿੱਕੇਬੰਦ ਟਰੈਕਟਰ ਹੈ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜ੍ਹਾ ਹੈ। ਇੰਜਨ ਗੇਅਰ ਪੰਪ ਦਾ ਟਰੈਕਟਰ ਫੁੱਲ ਓਕੇ ਹੈ। ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਖਰੀਦਣ ਤੋਂ ਬਾਅਦ ਵੀਰੇ ਟਰੈਕਟਰ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਬਾਕੀ ਕੰਡੀਸ਼ਨ ਤੁਸੀਂ ਖੁਦ ਵੀ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਹੈ। ਅਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 2,10,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, 9,651,71,226। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਵੀਰ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ, ਜਾਂ ਵਟਸਐਪ 'ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਟਾਟਾ ਸਫਾਰੀ ਗੱਡੀ ਦੀ। ਇਹ ਗੱਡੀ 2008 ਮਾਡਲ ਹੈ ਅਤੇ ਗੱਡੀ ਸਰਹਿੰਦ ਵਿਖੇ ਖੜ੍ਹੀ ਹੈ, ਜੋ ਕਿ ਫਤਿਹਗੜ੍ਹ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। BTT ਟੌਪ ਮਾਡਲ ਹੈ ਵੀਰੇ ਗੱਡੀ।
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੋਟੋਆਂ ਸਕਰੀਨ 'ਤੇ ਸ਼ੋਅ ਹੋ ਰਹੀਆਂ ਨੇ। ਗੱਡੀ ਦਾ ਸਾਰਾ ਰੰਗ ਪੇਂਟ ਆਲ ਓਰੀਜਨਲ ਹੈ, ਇਕੱਲਾ ਵੀਰੇ ਅਗਲਾ ਬੰਪਰ ਪੇਂਟ ਹੈ, ਬਾਕੀ ਗੱਡੀ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਅਤੇ ਗੱਡੀ ਦੇ ਸਾਰੇ ਪਾਰਟਸ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਗੱਡੀ ਦਾ ਚੇਂਜ ਨਹੀਂ ਕੀਤਾ ਗਿਆ, ਇੱਕਦਮ ਆਲ ਓਰੀਜਨਲ ਗੱਡੀ ਹੈ ਵੀਰੇ। ਅਤੇ ਗੱਡੀ ਦੇ ਜੋ ਟਾਇਰ ਨੇ ਉਹ 50-55 ਪੈਸੇ ਟਾਇਰ ਨੇ, ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ। ਅਤੇ ਗੱਡੀ ਦੇ ਵੀਰੇ ਨਾਲ ਦੀ ਵੀਲ ਕੱਪ ਚੜੇ ਹੋਏ ਆ, ਬਾਕੀ ਇੱਕਦਮ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਹੈ। ਗੱਡੀ ਵੀਰੇ ਪਾਵਰ ਸਟੇਅਰਿੰਗ ਹੈ ਅਤੇ ਪਾਵਰ ਵਿੰਡੋਜ਼ ਹੈ, ਬਾਕੀ ਤੁਸੀਂ ਅੰਦਰੋਂ ਸੀਟ ਕਵਰ ਦੀ ਹਾਲ ਦੇਖ ਸਕਦੇ ਹੋ, ਇੱਕਦਮ ਨਵੀਂ ਹਾਲ ਦੇ ਵਿੱਚ ਸੀਟ ਕਵਰਜ ਨੇ, ਬਹੁਤ ਹੀ ਵਧੀਆ ਹਾਲ ਦੇ ਵਿੱਚ ਵੀਰੇ ਗੱਡੀ ਪਈ ਹੈ। ਬਾਕੀ ਤੁਸੀਂ ਅੱਗੋਂ ਫੋਟੋਆਂ ਦੇਖ ਸਕਦੇ ਹੋ, ਡੈਸ਼ਬੋਰਡ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ, ਇੱਕਦਮ ਸੰਭਾਈ ਦੇ ਵਿੱਚ ਵੀਰੇ ਗੱਡੀ ਰੱਖੀ ਹੋਈ ਹੈ। ਮਾਲਕ ਵੀਰ ਨੇ ਵੀਰੇ ਗੱਡੀ ਦੀ ਸਰਵਿਸ ਕਰਵਾਈ ਹੋਈ ਆ, ਸਾਰਾ ਕੰਮ ਓਕੇ ਹੈ, ਮਾਲਕ ਵੀਰ ਵੱਲੋਂ ਗੱਡੀ ਦੀ ਪੂਰੀ ਫੁੱਲ ਗਰੰਟੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਗੱਡੀ ਲੈਣ ਸਮੇਂ ਤੁਸੀਂ ਗੱਡੀ ਚਲਾ ਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਅਤੇ ਮਾਲਕ ਵੀਰ ਨੇ ਗੱਡੀ ਦੀ ਉਹ ਡਿਮਾਂਡ ਰੱਖੀ ਹੈ, ਉਹ ਰੱਖੀ ਹੈ 2,50,000 ਰੁਪਏ, ਬਾਕੀ ਮੌਕੇ 'ਤੇ ਲੈਸ ਵੀ ਹੋ ਜੂਗਾ। ਅਤੇ ਨੰਬਰ ਮਾਲਕ ਵੀਰ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, 85531-0222, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰੇ ਗੱਡੀ ਵੀਰ ਤੋਂ ਖਰੀਦਣੀ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦਾ। ਥੈਂਕ ਯੂ ਵੀਰੇ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਵੀਰ ਵੀ ਆਪਣੀ ਵੀਡੀਓ ਨੂੰ ਦੇਖ ਸਕਣ, ਇਹਨਾਂ ਨੂੰ ਕੋਈ ਵੀ ਮਸ਼ੀਨਰੀ ਖਰੀਦਣ ਜਾਂ ਵੇਚਣ ਵਿੱਚ ਕੋਈ ਦਿੱਕਤ ਨਾ ਆ ਸਕੇ। ਇਹ ਐਡ ਵੀਰੇ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ, ਜੇ ਕੋਈ ਵੀ ਮੇਰਾ ਵੀਰੇ ਐਡ ਕਰਵਾਉਣੀ ਚਾਹੁੰਦਾ ਤਾਂ ਉਹ ਸਾਡੇ ਹੈਲਪਲਾਈਨ ਨੰਬਰ 'ਤੇ ਮਸ਼ੀਨਰੀ ਦੀਆਂ 5-6 ਫੋਟੋਆਂ 'ਤੇ ਲੋੜੀਂਦੀ ਜਾਣਕਾਰੀ ਭੇਜ ਕੇ ਆਪਣੀ ਐਡ ਸਾਡੇ ਯੂਟਿਊਬ ਚੈਨਲ 'ਤੇ ਲਵਾ ਸਕਦਾ। ਹੈਲਪਲਾਈਨ ਨੰਬਰ ਵੀਰੇ ਸਟਾਰਟਿੰਗ 'ਚ ਦਿੱਤਾ ਹੋਇਆ। ਇੱਕ ਜਿੰਨੇ ਵੀਰ ਐਡ ਲਵਾਉਣ ਲਈ ਕਿਸੇ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਆ ਉਹਦੀ ਸਾਰੀ ਡਿਟੇਲ ਦੱਸਿਆ ਕਰਨ, ਏਰੀਆ, ਮਾਡਲ, ਪ੍ਰਾਈਜ਼ ਅਤੇ ਟਾਇਰ ਕਿੰਨੇ ਪੈਸੇ ਹੈ। ਜਦੋਂ ਵੀਰੇ ਸਾਡੇ ਕੋਲ ਸਾਰੀ ਡਿਟੇਲ ਨਹੀਂ ਹੁੰਦੀ ਤਾਂ ਤੁਹਾਡੀ ਐਡ ਲੇਟ ਹੋ ਜਾਂਦੀ ਹੈ, ਇਸ ਕਰਕੇ ਸਾਨੂੰ ਫੋਟੋਆਂ ਨਾਲ ਸਾਰੀ ਜਾਣਕਾਰੀ ਸੈਂਡ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੀ ਐਡ ਜਲਦ ਤੋਂ ਜਲਦ ਲਾ ਸਕੀਏ ਅਤੇ ਤੁਹਾਡੀ ਮਸ਼ੀਨਰੀ ਛੇਤੀ ਤੋਂ ਛੇਤੀ ਸੇਲ ਹੋ ਸਕੇ। ਥੈਂਕ ਯੂ ਵੀਰੇ, ਅਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਟਰੈਕਟਰ ਦੇ ਨਾਲ। ਜਿੰਨਾ ਵੀ ਵੀਰਾਂ ਨੇ ਆਪਣਾ ਚੈਨਲ ਜੱਟਾਂ ਟਰੈਕਟਰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਰੇ ਵੀਰ ਸਬਸਕ੍ਰਾਈਬ ਕਰ ਲੈਣ, ਆਪਾਂ ਡੇਲੀ 5-6 ਖੇਤੀਬਾੜੀ ਬਿਕਾਊ ਸੰਦਾਂ ਦੀ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਜਿਹਨਾਂ ਤੁਸੀਂ ਹਰ ਰੋਜ਼ ਦੇਖ ਸਕੋ ਅਤੇ ਮਿਸ ਨਾ ਕਰ ਸਕੋ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।